है समय नदी की बाढ़ के अक्सर सब बह जाया करते हैं, है समय बड़ा तूफान प्रबल पर्वत भी झुक जाया करते हैं, अक्सर दुनिया के लोग समय में चक्कर खाया करते हैं, पर कुछ इमरान खान जैसे होते हैं जो इतिहास बनाया करते हैं, जो इतिहास बनाया करते हैं, इतिहास बनाया दिन खास है। 14 करोड़ सिखां दा दिलों निकलिया विश्वास है और जिंदा जागदा इतिहास है। कोई नफा नुकसान देख के नहीं, कोई सौदेबाजी देख के नहीं, रब वास्ते अल्लाह वास्ते ए मेरे सोने यार ने कीता ही। ओ क्या मिलेगा मार के किसी को जान से, मारना हो तो मार डालो एहसान से, दुश्मन मर नहीं सकता कभी नुकसान से और सर उठा के चल नहीं सकता मरा हुआ एहसान से। एहसान है सिख कौम जड़ी 1% है लेकिन जिदा दबदबा 50% च है। यह सिख कौम योध्या की कौम, यह लंबरदारा की कौम, ताकतवर लोगों की कौम। मैं कहना खान साहब मेरी गल याद रखना, यह मैं जे डंके की चोट के उत्ते कह रहा, इस सिख कौम ने जिथे थोनू ले जाना है थोड़ी सोच नहीं जाती उत्थे, लिख लो मेरी गल। थोड़े माउथपीस बन के नगाड़े बजाणगे, गगन दमामे बजाणगे हे और कहणगे कि जो कृत तुसी कीता है, उन्हां दी जबानी कहना वो मेरी इस जबान दे विचों 14 करोड़ सिखां दी आवाज निकलदी है ते सुनो की कहिंदे आ, ओ तेरी मुहब्बत तेरी मुरव्वत तेरे प्यार दे तोहफे बदले मेरे कोल तां सब तो महंगी एहो शह है, मैं शुकराना लैके आया हाँ, मैं शुकराना लैके आया हाँ, महंगिया यारा सोनिया खाना दिल दिया शहनशाह खान इमराना तेरी खातर दिल नजराना लैके आया हाँ, दिल नजराना लैके आया। ए यारी नवाई यारो हुंदा जदों लख बंदा थोड़े खिलाफ होवे ते लखां दे खिलाफ खड़ा होवे, सच दी आवाज बुलंद करे। बाबा नानक मेरा महरम, एक किथे दा इंसाफ है कोई अपने प्यो दे घर ना आ सके। 3 किलोमीटर दूर मेरा ताया मिट्टी नूं चुम के रोंदा हुंदा सीगा, पार्टीशन तो बाद जदों बंटवारा होया उदों बाद पहली वार तारां गिरियां ने, पहली वार ये तारां गिरियां ने, 4 पुश्तां सिखां दियां तरसदियां रहियां अपने प्यो दे घर आण दे लई। ये सिखां दे 14 करोड़ सिखां दे एहसान दा एक ही कारण है, इमरान खान ते हिंदुस्तान दे विच 2 हाथ नाल ताड़ी बजाई। नरेंद्र मोदी ने सरकारां लोकां दियां लोकां दे वास्ते, पर पहली बार किसे सरकार ने 14 करोड़ सिखां नूं तार दिता। और सिकंदर ने डरा के दुनिया जीती सी, सिकंदर ने खौफ नाल दुनिया जीती सी। इमरान खान साहब तुसी ओ सिकंदर हो जिन्हें पूरी दुनिया के दिल जीते है, दिलों के वास करते हो, दिलों के राज करते हो, लोग ढाडी जत्थे थोड़े गाने गाते हैं, ठोको ताड़ी टका के ठोको, अज ये शुकराना कर दो। ये जदों मैं जफ्फी पाई सी, जदों मैं जफ्फी पाई सी, मैं उस जफ्फी का अज जवाब देना खान साहब, मैं उस जफ्फी का जवाब देना अज और सारी दुनिया नूं देना। जो नफरत के पुजारी ने, जो नफरत के व्यापारी ने, जो नफरत के खिडारी ने, एक किस मुरशद के चेले ने, एक सिख ने किहड़े सतगुरु दे, एक किस अल्लाह के बंदे ने। वो मेरी फितरत मुहब्बत है, मेरी आदत मुहब्बत है, मेरी सियासत मुहब्बत है। गुरु नानक का सिख हाँ मैं, ते शेख फरीद का चेला मेरी खसलत मुहब्बत है, मेरी कुदरत मुहब्बत है, मेरा मार्ग मुहब्बत है, मेरा रस्ता मुहब्बत है, मेरा पेंडा मुहब्बत है, मेरा लंगा मुहब्बत है, ते मेरी जफ्फी भी मुहब्बत है, मेरी जफ्फी भी मुहब्बत है। ओ एक जफ्फी जे लंगा खोले ते दूजी जफ्फी पाइए, तीजी चौथी पंजवी छेवीं सौवीं जफ्फी पाइए, और जफ्फी जफ्फी करके यारो सब मसले सुलझाइए। एवें क्यों पुत मावां दे आपां हद्दां ते मरवाइए, आपां हद्दां ते मरवाइए, टका के ठोको। जट ठोक के कहिंदा ए
ਇਹ ਕੋਈ ਲਾਂਘਾ ਨਹੀਂ, ਇਹ ਅਲਖ ਜਗਾਊ, ਸੱਚ ਦੀ ਰਾਹ ਪਾਊ। ਬਾਬਾ ਤੇ ਪਾਰਸ ਹੈ ਪਾਰਸ, ਆਕਾਸ਼ ਕੀ ਕੋਈ ਸੀਮਾ ਨਹੀਂ, ਪ੍ਰਿਥਵੀ ਕਾ ਕੋਈ ਤੋਲ ਨਹੀਂ, ਸਾਧੂ ਕੀ ਕੋਈ ਜਾਤ ਨਹੀਂ, ਔਰ ਪਾਰਸ ਔਰ ਬਾਬਾ ਨਾਨਕ ਕਾ ਕੋਈ ਤੋਲ ਨਹੀਂ, ਕੋਈ ਮੋਲ ਨਹੀਂ, ਕੋਈ ਤੋਲ ਨਹੀਂ, ਕੋਈ ਮੋਲ ਨਹੀਂ। ਜ਼ਮੀਨਾਂ ਦੀਆਂ ਕੀਮਤਾਂ ਦੇਖ ਲਓ, ਟੂਰਿਜ਼ਮ ਦੇਖ ਲਓ, ਉਹ ਜਿੱਥੇ ਬਾਬੇ ਦਾ ਨਾਂ ਆ ਗਿਆ ਐਂ ਜਾਊ ਉੜਦਾ ਸਭ ਕੁਛ, ਐਂ ਜਾਊ ਬਰਕਤ। ਇਹ ਗੱਲ ਸਿਰਫ ਲਾਂਘੇ ਦੀ ਨਹੀਂ, ਇਹ ਗੱਲ ਤੇ ਹੈ ਇੱਕ ਪੈਗਾਮ ਦੀ। ਸਰਬੱਤ ਦਾ ਭਲਾ ਜੋ ਮੰਗਦਾ ਸੀ ਇਹ ਉਸ ਨਾਨਕ ਦੇ ਨਾਮ ਦੀ, ਜੋ ਸਬਕ ਪੜਾਇਆ ਏਕੇ ਦਾ ਗੱਲ ਉਸ ਮੁਰਸ਼ਦ ਦੇ ਨਾਮ ਦੀ। ਗੱਲ ਉਸ ਮੁਕੱਦਸ ਰਾਹ ਦੀ ਹੈ ਜੋ ਪਿਆਸ ਤੋਂ ਪਾਣੀ ਤੱਕ ਜਾਂਦਾ, ਨਾਨਕ ਦੀ ਨਗਰੀ ਤੱਕ ਜਾਂਦਾ, ਨਾਨਕ ਦੀ ਬਾਣੀ ਤੱਕ ਜਾਂਦਾ। ਇਹ ਗੱਲ ਸਿਰਫ ਲਾਂਘੇ ਦੀ ਨਹੀਂ, ਇਹ ਗੱਲ ਤੇ ਅਮਨ ਅਮਾਨ ਦੀ ਏ, ਇਹ ਗੱਲ ਤੇ ਅਮਨ ਅਮਾਨ ਦੀ ਏ, ਇਹ ਗੱਲ ਸਿਰਫ ਲਾਂਘੇ ਦੀ ਨਹੀਂ, ਇਹ ਗੱਲ ਤੇ ਅਮਨ ਅਮਾਨ ਦੀ ਏ। ਫਿਕਰਾਂ ਵਿੱਚ ਡੁੱਬੀਆਂ ਮਾਵਾਂ ਦੇ ਸੀਨੇ ਵਿੱਚ ਠੰਡ ਪਾਉਣ ਦੀ ਏ, ਸੀਨੇ ਵਿੱਚ ਠੰਡ ਪਾਉਣ ਦੀ ਏ। ਇਹ ਗੱਲ ਇਨਸਾਨੀ ਦਿਲ ਦੀ ਹੈ, ਇਹ ਗੱਲ ਤੇ ਮੁਸਤਕਬਿਲ ਦੀ ਹੈ, ਇਹ ਗੱਲ ਇਨਸਾਨੀ ਦਿਲ ਦੀ ਹੈ, ਇਹ ਗੱਲ ਤੇ ਮੁਸਤਕਬਿਲ ਦੀ ਹੈ। ਇਹ ਇਕੱਲੇ ਹਿੰਦੁਸਤਾਨ ਦੀ ਨਹੀਂ, ਇਹ ਇਕੱਲੇ ਪਾਕਿਸਤਾਨ ਦੀ ਨਹੀਂ, ਇਹ ਗੱਲ ਤੇ ਕੁੱਲ ਜਹਾਨ ਦੀ ਏ, ਇਹ ਗੱਲ ਤੇ ਧੀਆਂ ਪੁੱਤਰਾਂ ਨੂੰ ਮੁਰਸ਼ਦ ਦੀ ਰਾਹ ਤੇ ਪਾਉਣ ਦੀ ਏ, ਮੁਰਸ਼ਦ ਦੀ ਰਾਹ ਤੇ ਪਾਉਣ ਦੀ ਏ। ਬੋਲੇ ਸੋ ਨਿਹਾਲ। ਤੁਸੀਂ ਸਿੱਖਾਂ ਦੀਆਂ ਤਮੰਨਾਵਾਂ ਨੂੰ ਖੰਭ ਲਾ ਕੇ ਸੱਤਵੇਂ ਆਸਮਾਨ ਤੇ ਲਾਤਾ। ਉਹ 10 ਮਹੀਨਿਆਂ 'ਚ ਹੁੰਦਾ ਕੀ ਹੈ? 10 ਮਹੀਨਿਆਂ ਦੇ ਵਿੱਚ ਇਹ ਮੇਰੇ ਬਾਬੇ ਦਾ ਘਰ ਸਵਰਗ ਬਣਾਤਾ। ਮੈਂ ਤੇ ਸਵਰਗ ਦੇਖਿਆ ਨਹੀਂ, ਇਹ ਤੇ ਸਵਰਗ ਦੇ ਦਰਸ਼ਨ ਕਰਨ ਬਰਾਬਰ ਹੈ, ਸਵਰਗ ਦੇ ਦਰਸ਼ਨ ਕਰਨ ਬਰਾਬਰ। ਕਦੇ ਸੋਚਿਆ ਸੀ ਕਿ 10 ਮਹੀਨਿਆਂ ਦੇ ਵਿੱਚ ਕੋਈ ਇਹੋ ਜਿਹਾ ਕਰੂਗਾ ਜਿਹਨੂੰ ਦੁਨੀਆ ਕਦੇ ਭੁਲਾ ਨਹੀਂ ਪਾਊਗੀ? ਮੈਂ ਖਾਨ ਸਾਹਿਬ ਇਹ ਕਹਿਣਾ ਕਿ ਸਿੱਖ ਕਹਿੰਦੇ ਐ ਇੱਥੇ ਹੀ ਨਹੀਂ, ਹੋਰ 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 ਇਹ ਦਿਲ ਮੰਗੇ ਮੋਰ, ਹੋਰ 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 ਇਹ ਦਿਲ ਮੰਗੇ ਮੋਰ। ਸਾਡੀਆਂ ਕਿਸਮਤਾਂ ਤੇ ਤਾਲੇ ਲੱਗ ਗਏ, ਪਾਰਟੀਸ਼ਨ ਅਸੀਂ ਝੇਲੀ, ਦੋਨੇ ਪੰਜਾਬ ਖੂਨ ਨਾਲ ਲਥਪਥ ਹੋਏ। ਮੈਂ ਕਹਿੰਦਾ ਪਰਿਵਾਰ ਉੱਜੜ ਗਏ। ਸਭ ਤੋਂ ਵੱਡਾ ਮਰਨ ਤੁਸੀਂ ਲਾਇਆ, ਮੋਦੀ ਨੇ ਲਾਇਆ ਇਹ ਗੁਰਦੁਆਰੇ ਨੂੰ ਰਾਹ ਕੱਢ ਕੇ। ਇਸ ਤੋਂ ਵੱਡਾ ਮਰਮ, ਇਸ ਤੋਂ ਵੱਡਾ ਮਰਮ ਤਾਰੀਖ ਦੇ ਵਿੱਚ ਕਦੇ ਨਹੀਂ ਹੋਇਆ। ਔਰ ਹੁਣ ਮੈਂ ਤੁਹਾਨੂੰ ਇੱਕ ਹੋਰ ਇਲਤਜਾ ਕਰ ਰਿਹਾ। ਮੈਂ ਤੇ ਬਾਬੇ ਦਾ ਇੱਕ ਛੋਟਾ ਜਿਹਾ ਦੂਤ ਸੀ। ਲੋਕੀ ਕਹਿੰਦੇ ਜੀ ਮੇਰਾ ਕ੍ਰੈਡਿਟ, ਮੇਰਾ ਕ੍ਰੈਡਿਟ। ਜਿਹਨੇ ਤੇਰਾ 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 ਤੋਲਿਆ ਉਹਦੇ ਘਰ 'ਚ ਮੇਰਾ ਮੇਰਾ ਕਿੱਥੇ? ਕੌਣ ਕਰੂਗਾ ਮੇਰਾ ਮੇਰਾ? ਇਹ ਬਾਬੇ ਦੀ ਮਿਹਰ ਨੇ ਕੀਤਾ, ਇੱਕ ਨੇਕ ਵਜ਼ੀਰ ਆਜ਼ਮ ਨੇ ਕੀਤਾ। 72 ਸਾਲਾਂ ਦੇ ਵਿੱਚ, 72 ਸਾਲਾਂ ਦੇ ਵਿੱਚ ਸਿੱਖਾਂ ਦੀ ਆਵਾਜ਼ ਕਿਸੇ ਨੇ ਨਹੀਂ ਸੁਣੀ, ਸਾਡੀ ਕੌਮ ਦੀ ਆਵਾਜ਼ ਕਿਸੇ ਨੇ ਨਹੀਂ ਸੁਣੀ। ਹਰ ਬੰਦਾ ਤੋਲਦਾ ਰਿਹਾ, ਤਕੜੀ 'ਚ ਫਾਇਦਾ ਨੁਕਸਾਨ ਦੇਖਦਾ ਰਿਹਾ, ਨਫਾ ਨੁਕਸਾਨ ਦੇਖਦਾ ਰਿਹਾ। ਲੇਕਿਨ ਇਹ ਪਹਿਲਾ ਵਜ਼ੀਰ ਆਜ਼ਮ ਹੈ ਬੱਬਰ ਸ਼ੇਰ ਜਿਹਨੇ ਨਫੇ ਨੁਕਸਾਨ ਨਹੀਂ ਦੇਖੇ ਔਰ ਬਾਬੇ ਦਾ ਦਰ ਨਿਸ਼ਕਾਮ ਖੋਲਿਆ, ਨਿਸ਼ਕਾਮ ਖੋਲਿਆ। ਜਿਸ ਤਰ੍ਹਾਂ ਅੱਗਾਂ ਦੇ ਢੇਰਾਂ ਨੂੰ ਕੋਈ ਖਾ ਨਹੀਂ ਸਕਦਾ, ਪ੍ਰਿਥਵੀ ਨੂੰ ਉੱਚਾ ਉਠਾ ਨਹੀਂ ਸਕਦਾ, ਸਾਗਰਾਂ ਨੂੰ ਜਿੱਦਾਂ ਕੋਈ ਸੁਕਾ ਨਹੀਂ ਸਕਦਾ, ਪਰਬਤ ਹਿਮਾਲੇ ਜਿੱਦਾਂ ਕੋਈ ਹਿਲਾ ਨਹੀਂ ਸਕਦਾ, ਸੂਰਜ ਨੂੰ ਫੂਕਾ ਮਾਰ ਬੁਝਾ ਨਹੀਂ ਸਕਦਾ, ਉਸੇ ਤਰ੍ਹਾਂ ਸੱਚ ਬਾਬੇ ਦਾ ਸੱਚ ਤੇ ਇਮਰਾਨ ਖਾਨ ਦੇ ਅਹਿਸਾਨ ਨੂੰ ਰਹਿੰਦੀ ਕਾਇਨਾਤ ਤੱਕ ਆਦਿ ਅਨੰਤ ਕੋਈ ਦਬਾ ਨਹੀਂ ਸਕਦਾ, ਕੋਈ ਮਿਟਾ ਨਹੀਂ ਸਕਦਾ। ਯਾਰੋ ਕੋਈ ਦਬਾ ਨਹੀਂ ਸਕਦਾ, ਕੋਈ ਮਿਟਾ ਨਹੀਂ ਸਕਦਾ। ਛਾਤੀ ਠੋਕ ਕੇ ਕਹਿੰਦਾ ਸਿੱਧੂ, ਛਾਤੀ ਠੋਕ ਕੇ ਕਹਿੰਦਾ ਸਿੱਧੂ ਕਿ ਅੱਜ ਜੱਫੀ ਰੰਗ ਲਿਆਈ, ਅੱਜ 14 ਕਰੋੜ ਸਿੱਖਾਂ ਦੇ ਠੰਡ ਪਈ। ਨਵਜੋਤ ਸਿੰਘ ਸਿੱਧੂ ਤੇ ਬਾਬੇ ਦੇ ਘਰ ਦਾ ਨੌਕਰ ਹੈ, ਬਾਬੇ ਦੇ ਘਰ ਦਾ ਚਾਕਰ ਹੈ। ਹੋਰ ਸੁਣੋ, ਇਸ ਬਾਬੇ ਦੇ ਘਰ ਦਾ ਕੂਕਰ ਹੈ, ਕੂਕਰ ਵਫਾ ਦੇ ਮਾਮਲੇ ਦੇ ਵਿੱਚ। ਤੇ ਨਵਜੋਤ ਸਿੰਘ ਸਿੱਧੂ ਆਪਣੇ ਸੋਹਣੇ ਯਾਰ ਨੂੰ ਇੱਕ ਵਾਰ ਫੇਰ ਸ਼ੁਕਰਾਨਾ ਕਰਦਾ ਔਰ ਕਹਿੰਦਾ ਬਾਰਡਰ ਖੋਲੋ ਭਾਜੀ, ਬਾਰਡਰ ਖੋਲੋ, ਦਿਲ ਖੋਲੋ। ਮੈਂ ਕਹਿੰਦਾ ਬੜੇ ਬੜੇ ਪੋਲੀਟੀਸ਼ੀਅਨ ਦੇਖੇ, ਉਹਨਾਂ ਦੇ ਦਿਲ ਜਿਹੜੇ ਚਿੜਿਆਂ ਵਰਗੇ, ਤੇ ਤੁਹਾਡਾ ਦਿਲ ਸਮੁੰਦਰ ਵਰਗਾ ਹੈ। ਲਓ ਫਿਰ ਸੁਣੋ, ਫਿਰ ਠਾ ਕਰਦਾ ਸ਼ੇਰ ਆਉਂਦਾ ਤੁਹਾਡੇ ਵੱਲ ਨੂੰ। ਸੁਣੋ, ਤੁਸੀਂ
ਸਿਕੰਦਰ ਨੇ ਡਰਾ ਕੇ ਤੁਸੀਂ ਜਿੱਤੀ, ਸਿਕੰਦਰ ਨੇ ਡਰਾ ਕੇ ਜਿੱਤੀ, ਤੁਸੀਂ ਦਿਲਾਂ ਨੂੰ ਜਿੱਤਿਆ। ਉਹ ਸਿਕੰਦਰ ਹਾਲਾਤ ਸੇ ਨਹੀਂ ਡਰਤਾ, ਇਹ ਤੁਹਾਡੇ ਦਿਲ ਬਾਰੇ ਵੀ ਹੈ ਸਮੁੰਦਰ। ਸਿਕੰਦਰ ਹਾਲਾਤ ਕੇ ਆਗੇ ਨਹੀਂ ਝੁਕਤਾ, ਤਾਰਾ ਟੂਟ ਵੀ ਜਾਏ ਜ਼ਮੀਨ ਪੇ ਨਹੀਂ ਗਿਰਤਾ। ਗਿਰਤੇ ਹੈ ਹਜ਼ਾਰੋਂ ਦਰਿਆ ਕਿਸੀ ਸਮੁੰਦਰ ਮੇ, ਪਰ ਕਭੀ ਕੋਈ ਸਮੁੰਦਰ ਕਿਸੀ ਦਰਿਆ ਮੇ ਨਹੀਂ ਗਿਰਤਾ, ਕਭੀ ਕੋਈ ਸਮੁੰਦਰ ਕਿਸੀ ਦਰਿਆ ਮੇ ਨਹੀਂ ਗਿਰਤਾ। ਇਸ ਕਰਕੇ ਮੈਂ ਨਵਜੋਤ ਸਿੰਘ ਸਿੱਧੂ, ਬਾਬਾ ਨਾਨਕ ਦਾ ਕੂਕਰ, ਬਾਬਾ ਨਾਨਕ ਦਾ ਨੌਕਰ, ਬਾਬਾ ਨਾਨਕ ਦਾ ਚਾਕਰ, ਇੱਕ ਸੁਨੇਹਾ ਲੈ ਕੇ ਆਇਆ ਸੀ। ਉਹ ਸੁਨੇਹੇ ਨੂੰ ਭਾਗ ਲਾਏ ਮੇਰੇ ਇਸ ਭਾਜੀ ਨੇ, ਔਰ ਮੈਂ ਅਖੀਰ ਦੇ ਵਿੱਚ ਧੰਨਵਾਦ ਕਰਦਾ, ਸ਼ੁਕਰਾਨਾ ਕਰਦਾ, ਤੇ ਇੱਕ ਗੱਲ ਕਹਿ ਕੇ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਕਿ ਜਿਹੜਾ ਯਾਰ ਨਾ ਦੇਖੇ ਐਬਾਂ ਨੂੰ, ਲੱਖ ਐਬ ਹੋਣੇ ਸਿੱਧੂ ਦੇ ਤੇ ਨੀਵਾਂ ਸਿੱਧੂ ਕੱਖ ਨਹੀਂ ਉਹਦੇ ਚ, ਜਿਹੜਾ ਯਾਰ ਨਾ ਦੇਖੇ ਐਬਾਂ ਨੂੰ ਉਹ ਯਾਰ ਮੁਬਾਰਕ ਹੁੰਦਾ ਹੈ। ਜਿਸ ਪਿਆਰ ਚ ਭੋਰਾ ਗਰਜ ਨਹੀਂ ਉਹ ਪਿਆਰ ਮੁਬਾਰਕ ਹੁੰਦਾ। ਤੁਸੀਂ ਨਵਾਂ ਨੁਕਸਾਨ ਨਹੀਂ ਦੇਖਿਆ, ਤੁਸੀਂ ਅੱਲਾ ਲਈ ਕੀਤਾ, ਵਾਹਿਗੁਰੂ ਲਈ ਕੀਤਾ। ਜਿਹੜਾ ਯਾਰ ਨਾ ਦੇਖੇ ਐਬਾਂ ਨੂੰ ਉਹ ਯਾਰ ਮੁਬਾਰਕ ਹੁੰਦਾ ਹੈ। ਜਿਸ ਪਿਆਰ ਚ ਭੋਰਾ ਗਰਜ ਨਹੀਂ ਉਹ ਪਿਆਰ ਮੁਬਾਰਕ ਹੁੰਦਾ ਹੈ। ਕੀ ਲੈਣਾ ਹੈ ਉੱਚੇ ਮਹਿਲਾਂ ਤੋਂ, ਕੀ ਦੇਣਾ ਹੈ ਸ਼ਿਖਰ ਮਨਾਰਾ ਨੇ। ਜਿਸ ਦਰ ਤੇ ਝੋਲੀ ਭਰ ਜਾਏ ਉਹ ਦੁਆਰ ਬਾਬੇ ਦਾ ਮੁਬਾਰਕ ਹੁੰਦਾ ਹੈ। ਉਹ ਠੋਕੋ ਠੋਕੋ ਤਾੜੀ ਤਕਾ ਕੇ, ਉਹ ਦੁਆਰ ਮੁਬਾਰਕ ਹੁੰਦਾ ਹੈ, ਉਹ ਦੁਆਰ ਮੁਬਾਰਕ ਹੁੰਦਾ ਹੈ। ਮੇਰੇ ਮਹਿਰਮ, ਮੇਰੇ ਰਹਿਬਰ, ਮੇਰੇ ਬਾਬਾ ਨਾਨਕ, ਜਿੰਨੀ ਇੱਜ਼ਤ ਤੂੰ ਇਸ ਆਪਣੇ ਨੌਕਰ ਨੂੰ, ਆਪਣੇ ਕੂਕਰ ਨੂੰ ਦਿੱਤੀ, ਮੈਂ ਖਾਬਾਂ ਚ ਸੋਚ ਨਹੀਂ ਸੀ ਸਕਦਾ। ਚਾਰ ਪੀੜ੍ਹੀਆਂ ਦਾ ਸੁਪਨਾ ਦੇਖਿਆ ਸੀ ਮੇਰੇ ਤਾਏ ਨੇ, ਮੇਰੇ ਦਾਦੇ ਨੇ, ਕਰੋੜਾਂ ਸਿੱਖਾਂ ਨੇ। ਉਹ ਸੁਪਨਾ ਦਸਾਂ ਮਹੀਨਿਆਂ ਦੇ ਵਿੱਚ ਮੇਰੇ ਯਾਰ ਦਿਲਦਾਰ ਇਮਰਾਨ ਖਾਨ ਨੇ ਪੂਰਾ ਕਰ ਛੱਡਿਆ, ਯਾਰਾ ਪੂਰਾ ਕਰ ਛੱਡਿਆ। ਬੋਲੇ ਸੋ ਨਿਹਾਲ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਆ, ਦੇਹ ਸ਼ਿਵਾਵਰ ਮੋਹੇ ਹੈ, ਸ਼ੁਭ ਕਰਮਨ ਤੇ ਕਬਹੂ ਨਾ ਡਰੂੰ, ਨਾ ਡਰੂੰ ਔਰ ਇਸੂ ਜਬ ਜਾਹੀ ਲੜੂੰ, ਨਿਸ਼ਚੇ ਕਰ ਆਪਣੀ ਜੀਤ ਕਰੂੰ। ਪਰਵਾਹ ਨਾ ਕਰਿਓ ਖਾਨ ਸਾਹਿਬ, ਇੱਕ ਇੱਕ ਸਿੱਖ ਗੁਰੂ ਸਾਹਿਬ ਨੇ ਕਿਹਾ, ਸਵਾ ਸਵਾ ਲੱਖ ਵਰਗਾ, ਸਵਾ ਸਵਾ ਲੱਖ ਵਰਗੀ ਆਵਾਜ਼ ਗੂੰਜੂਗੀ ਤੁਹਾਡੀ, ਤੁਹਾਨੂੰ ਦਿਲੋਂ ਦੁਆਵਾਂ ਦਊਗੀ। ਔਰ ਮੈਂ ਦੁਆ ਤੋਂ ਤਕੜਾ ਕੁਛ ਨਹੀਂ ਸਮਝਦਾ। ਅਖੀਰ ਚ ਲਾਸਟ ਦੋ ਲਾਈਨਾਂ ਹੁਣ ਤੁਹਾਨੂੰ ਸੁਣਨਾ, ਮੈਂ ਹੁਣ ਤੁਹਾਨੂੰ ਸੁਣਨਾ ਹੈ, ਔਰ ਇਹ ਸੁਣਨਾ ਕਿ ਤੁਸੀਂ ਬਾਰਡਰ ਖੋਲਣ ਦੀ ਗੱਲ ਕਰੋਗੇ ਕਿ ਨਹੀਂ ਕਰੋਗੇ। ਉਜ਼ਬੇਕਿਸਤਾਨ, ਕਜ਼ਾਕਿਸਤਾਨ, ਸਿਲਕਨ ਰੂਟ, ਮੇਰਾ ਸੁਪਨਾ ਹੈ ਕਿ ਉੱਥੇ ਤੱਕ ਅੰਮ੍ਰਿਤਸਰ ਸਭ ਤੋਂ ਤਕੜੀ ਮੰਡੀ ਹੁੰਦਾ ਸੀ। ਅੱਜ ਸਾਡੀ ਕਿਸਮਤ ਤੇ ਤਾਲੇ ਲਾ ਤੇ, ਮੰਨੂ ਸਰਕਾਰਾਂ ਨੂੰ ਉਦਣ ਜਿੱਦਣ ਕੋਈ ਸਾਗ ਮੱਕੀ ਦੀ ਰੋਟੀ ਖਾ ਕੇ ਅੰਮ੍ਰਿਤਸਰੋਂ ਸਵੇਰੇ ਚੱਲੂ ਤੇ ਲਾਹੌਰ ਆਊ ਤੇ ਇੱਥੇ ਆ ਕੇ ਬਿਰਿਆਨੀ ਖਾ ਕੇ, ਤਜਾਰਤ ਕਰਕੇ, ਟਰੇਡ ਸ਼ਰੇਡ ਕਰਕੇ ਮੁੜ ਵਾਪਸ ਘਰ ਨੂੰ ਜਾਊ, ਠੋਕੋ ਤਾੜੀ ਟਕਾ ਕੇ। ਇਹ ਹੈ ਮੇਰਾ ਸੁਪਨਾ, ਇਹ ਸਿੱਧੂ ਦਾ ਸੁਪਨਾ। ਕੋਈ ਡਰ ਨਹੀਂ, ਕੋਈ ਭੈ ਨਹੀਂ, ਸੱਚ ਦੇ ਵਿੱਚ, ਸੱਚ ਬੋਲਣ ਦੇ ਵਿੱਚ, ਸੱਚ ਪ੍ਰਕਾਸ਼ਿਤ ਕਰਨ ਦੇ ਵਿੱਚ ਕੋਈ ਡਰ ਨਹੀਂ। ਬਾਬੇ ਦੇ ਲਾਂਘੇ ਨੂੰ ਜਿਹਨੇ ਹਲਾਰਾ ਦਿੱਤਾ ਉਹ ਲੱਖ ਦਾ, ਤੇ ਜਿਹਨੇ ਬਾਬੇ ਦੇ ਲਾਂਘੇ 'ਚ ਅੜਿੱਕਾ ਪਾਇਆ ਉਹ ਕੱਖ ਦਾ, ਉਹ ਕੱਖ ਦਾ। ਬੋਲੇ ਸੋ ਨਿਹਾਲ। ਲਓ ਜੀ, ਦੁਆਵਾਂ ਦੇ ਨਾਲ, ਪਿਆਰ ਦੇ ਨਾਲ, ਟਰਾਲਾ ਭਰ ਕੇ ਪਿਆਰ ਲਿਆਇਆ ਤੁਹਾਨੂੰ ਪੰਜਾਬ ਤੋਂ, ਟਰਾਲਾ ਭਰ ਕੇ, ਦੁਆ ਭਰ ਕੇ, ਦੁਆਵਾਂ ਲੈ ਕੇ ਆਇਆ ਮੈਂ। ਮੈਂ ਕਹਿੰਦਾ ਪੁੱਛੋ ਨਾ, ਅਖੀਰ 'ਚ ਲਾਈਨ ਇੱਕੋ ਹੀ ਹੈ, ਦੁਆ ਹੈ ਆਪਕੀ ਹਸਤੀ ਕਾ। ਖਾਨ ਸਾਹਿਬ, ਮੋਦੀ ਸਾਹਿਬ ਨੂੰ ਵੀ ਵਧਾਈ ਦੇ ਰਿਹਾ ਮੈਂ, ਫਿਰ ਨਾ ਕਹਿਣਾ ਮੋਦੀ ਸਾਹਿਬ, ਭਾਵੇਂ ਮੇਰੀ ਸਿਆਸੀ ਲੜਾਈ ਹੋਵੇ, ਭਾਵੇਂ ਮੇਰੀ ਜ਼ਿੰਦਗੀ ਗਾਂਧੀ ਪਰਿਵਾਰ ਦੇ ਨਾਮ ਹੋਵੇ, ਲੇਕਿਨ ਜਿਹੜਾ ਤੁਸੀਂ ਇਹ ਕੰਮ ਕੀਤਾ, ਤੁਹਾਨੂੰ ਵੀ ਮੈਂ ਮੁੰਨਾ ਭਾਈ MBBS ਵਾਲੀ ਜੱਫੀ ਭੇਜ ਰਿਹਾ। ਮੋਦੀ ਸਾਹਿਬ, ਲੈ ਲਓ ਜੱਫੀ, ਲੈ ਲਓ, ਲੈ ਲਓ ਜੱਫੀ, ਮੈਂ ਜੱਫੀ ਪਾਉਣ ਨੂੰ ਤਿਆਰ ਹਾਂ। ਤੁਸੀਂ ਜੇ ਮੈਨੂੰ ਬੁਲਾਓ, ਜੇ ਗਲ ਘੁੱਟ ਕੇ ਜੱਫੀ ਨਾ ਪਾਵਾਂ, ਇੱਥੇ ਪਾਰਟੀਆਂ ਨਹੀਂ ਦੇਖਣੀਆਂ, ਇੱਥੇ ਬਾਬਾ ਦੇਖਣਾ, ਬਾਬਾ ਜਿਹਨੇ ਨਾ ਊਂਚ ਮੰਨੀ ਨਾ ਨੀਚ ਮੰਨੀ, ਜਿਹਨੇ ਕਦੇ ਕਿਸੇ 'ਚ ਪੱਖਪਾਤ ਨਹੀਂ ਕੀਤਾ, ਜਿਹਨੇ ਸੱਚ ਪ੍ਰਕਾਸ਼ਿਤ ਕੀਤਾ। ਜੇ ਸੱਚ ਜਿੱਤਿਆ, ਖਾਨ ਸਾਹਿਬ ਤੁਸੀਂ ਸੱਚ ਜਿਤਾਇਆ, ਤੁਸੀਂ ਜਿਤਾਇਆ ਸੱਚ ਨੂੰ, ਸੱਚ ਪ੍ਰਤਾੜਿਤ ਹੋਇਆ ਪਰ ਪਰਾਜਿਤ ਨਹੀਂ ਹੋਇਆ, ਸੱਚ ਪ੍ਰਕਾਸ਼ਿਤ ਹੋਇਆ। ਕਿਸੇ ਮਹਿਲ ਮਨਾਰੇ ਦੀ ਦੀਵਾਰ 'ਤੇ ਕਾਂ ਬੈਠਾ ਹੋਵੇ, ਕਾਂ ਬਾਜ ਨਹੀਂ ਬਣ ਜਾਂਦਾ, ਬਾਜ ਆਪਣੀ ਉਡਾਰੀ ਨਾਲ ਬਾਜ ਹੈ। ਖਾਨ ਸਾਹਿਬ, ਤੁਸੀਂ ਆਪਣੇ ਕਰਮਾਂ ਦੇ ਨਾਲ ਹੋ। ਅਖੀਰ ਦੀਆਂ ਦੋ ਲਾਈਨਾਂ ਮਿੱਤਰ ਪਿਆਰੇ, ਅੱਜ ਤੂੰ ਮੈਨੂੰ ਰੋਕਿਆ ਨਹੀਂ, ਛਾ ਗਿਆ ਤੂੰ ਬਗੈਰ ਬਦਲੋ। ਦੁਆ ਹੈ ਆਪਕੀ ਹਸਤੀ ਕਾ, ਸੁਣ ਲਓ ਸਿੱਖੋ, ਦੁਆ ਹੈ ਆਪਕੀ ਹਸਤੀ ਕਾ, ਮੋਦੀ ਸਾਹਿਬ ਤੇਰੀ ਵੀ ਦੁਆ ਹੈ ਆਪਕੀ ਹਸਤੀ ਕਾ, ਕੁਛ ਐਸਾ ਨਜ਼ਾਰਾ ਹੋ ਜਾਏ,
कश्ती भी उतारे मौजों पे, तूफान ही किनारा हो जाए, तूफान ही किनारा हो जाए। गॉड ब्लेस यू। बोले सोनिहा, आवाज नहीं आई, जरा टका के कड्डो आवाज, दही नहीं खाता सवेरे। बोले सोनिहा।